ਹਾਂਜੀ ਦੋਸਤੋ, ਕੀ ਹਾਲ ਚਾਲ। ਮੈਂ ਤੁਹਾਡਾ ਆਪਣਾ ਵਿਕਰਮ ਲੈ ਕੇ ਆਇਆ ਵੀਡੀਓ JD ਤੇ ਸਾਊਂਡ ਤੇ। ਬਾਕੀ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਸਬਸਕ੍ਰਾਈਬ ਕਰ ਲੈਣ। ਅਤੇ ਬਾਕੀ ਇਹ ਉਹਨਾਂ ਭਰਾਵਾਂ ਦੀ ਡਿਮਾਂਡ 'ਤੇ ਵੀਡੀਓ ਬਣਾਈ ਆ ਜਿਨ੍ਹਾਂ ਨੇ ਇੰਸਟਾ 'ਤੇ DM ਕੀਤਾ ਸੀ। ਅਤੇ ਵੀਡੀਓ ਅੱਜ ਆਪਣੀ ਰਹੂਗੀ JD ਦੇ ਸਾਊਂਡ 'ਤੇ। ਬਾਕੀ ਜਿਹੜਾ ਸਾਊਂਡ ਚੇਂਜ ਕੀਤਾ ਉਹ ਕੀਤਾ ਬਾਈਕ ਦੀ ਸੀਟੀ ਦੇ ਨਾਲ, ਅਤੇ ਪ੍ਰੋਪਰ ਫਿਟਿੰਗ ਕੀਤੀ ਆ। ਫੁੱਲ ਵੀਡੀਓ ਵੇਖਿਓ ਕਿਹੜੀ ਬਾਈਕ ਦੀ ਸੀਟ ਆ, ਫੁੱਲ ਤੁਹਾਨੂੰ ਡਿਟੇਲ ਮਿਲੂਗੀ ਕਿੱਦਾਂ ਫਿੱਟ ਕਰਨੀ, ਕਿੱਥੋਂ ਮਿਲੂਗੀ, ਪੂਰੀ ਵੀਡੀਓ ਦੇਖ ਕੇ ਜਾਇਓ। ਅਤੇ ਉਸ ਤੋਂ ਪਹਿਲਾਂ ਆਪਾਂ JD ਨੂੰ ਕਰਦੇ ਹਾਂ ਸਟਾਰਟ। ਪਹਿਲਾਂ ਸਾਊਂਡ ਚੈੱਕ ਕਰਾਉਂਦੇ ਤੁਹਾਨੂੰ। ਹਾਂਜੀ ਦੋਸਤੋ, ਸਾਊਂਡ ਤੁਸੀਂ ਚੈੱਕ ਕਰ ਹੀ ਲਿਆ ਵਾ। ਅਤੇ ਹੁਣ ਨੈਕਸਟ ਸਟੈਪ ਜਿਹੜਾ ਆਪਣਾ ਇਹਨੂੰ ਖੋਲ੍ਹਣ ਦਾ ਵਾ। ਸਲੈਂਸਰ ਦਾ 14 ਨੰਬਰ ਦਾ ਨਟ ਖੋਲ੍ਹਣਾ, ਇੱਥੇ ਹੀ ਉਹ ਪੈਣੀ ਆ। ਅਤੇ ਚਲੋ ਜੀ ਇਹਨੂੰ ਖੋਲ੍ਹਦੇ ਹਾਂ ਪਹਿਲਾਂ ਆਪਾਂ। ਲਓ ਜੀ ਮਿੱਤਰੋ, ਚਾਬੀ ਪਾਨੇ ਲੈਂਦੇ ਆ ਅਤੇ ਹੁਣ ਇਹਨੂੰ ਆਪਾਂ ਖੋਲ੍ਹਦੇ ਹਾਂ ਪਹਿਲਾਂ। ਨਟ ਤਾਂ ਆਪਣਾ ਈਜ਼ੀਲੀ ਖੁੱਲ੍ਹ ਗਿਆ, ਬਟ ਕਾਰਬਨ ਜੰਮ ਕੇ ਸਲੈਂਸਰ ਪੂਰਾ ਜਾਮ ਪਿਆ ਵਾ। ਹਥੌੜੇ ਦੀਆਂ ਸੱਟਾਂ ਮਾਰ ਕੇ ਇਹਨੂੰ ਕੱਢਾਂਗੇ। ਸੋ ਫਾਈਨਲੀ ਆਪਾਂ ਸਲੈਂਸਰ ਨੂੰ ਕੱਢ ਲਿਆ ਵਾ। ਅਤੇ ਆਹ ਉਹ ਸੀਟੀ, ਅਤੇ ਇਹਨੂੰ ਕੱਢਦੇ ਹਾਂ। ਇੱਦਾਂ ਹੀ ਤੁਹਾਨੂੰ ਪਹਿਲਾਂ ਸਾਊਂਡ ਚੈੱਕ ਕਰਾਉਂਦੇ ਹਾਂ। ਸੀਟੀ ਆਪਣੀ ਨਿਕਲ ਗਈ ਆ। ਮੈਂ ਸੋਚਿਆ ਨਹੀਂ ਸੀ ਇੰਨੀ ਈਜ਼ੀਲੀ ਨਿਕਲ ਜੂਗੀ। ਬਾਕੀ ਇਹ ਬਾਈ ਸੀਟੀ ਜਿਹੜੀ ਆ ਬੁਲਟ ਦੀ ਆ। ਬੁਲਟ ਦਾ ਜਿਹੜਾ ਸੀਟੀ ਵਾਲਾ ਬੈਂਡ ਹੁੰਦਾ ਵਾ ਉਹਦੇ ਵਿੱਚ ਹੁੰਦੀ ਹੈ। ਅਤੇ ਜਿਹੜੇ ਭਰਾਵਾਂ ਕੋਲ ਪੁੱਠੇ ਬੰਨੇ ਗੇਅਰਾਂ ਵਾਲਾ ਬੁਲਟ ਆ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਹੋਣਾ ਵਾ। ਇਹ ਬੈਂਡ ਹੁੰਦਾ ਸੀਟੀ ਵਾਲਾ, ਅਤੇ ਆਪਾਂ ਉਹਨੂੰ ਕੱਟ ਕੇ ਅਤੇ ਉਹਦਾ ਇਹ ਜੁਗਾੜ ਬਣਾਇਆ। ਅਤੇ ਥੱਲੜੀ ਸਾਈਡ ਜਿਹੜਾ ਵਾ ਇਹ ਬੈਰਿੰਗ ਹੁੰਦਾ ਕੰਬਾਈਨ ਦਾ ਮੋਟਰ ਵਾਲਾ, ਅਤੇ ਉਹਦਾ ਬੈਰਿੰਗ ਸਾਈਜ਼ ਅਤੇ ਸਲੈਂਸਰ ਦਾ ਇਹਦਾ JD ਦਾ ਸੇਮ ਸਾਈਜ਼ ਹੁੰਦਾ ਵਾ। ਅਤੇ ਇੱਥੇ ਇਹ ਫਸ ਜਾਂਦੀ ਆ ਬਿਲਕੁਲ ਫਿਕਸ, ਅਤੇ ਉੱਤੋਂ ਇੱਦਾਂ ਹੀ ਸਲੈਂਸਰ ਪੈ ਜਾਣਾ ਇਹਦਾ। ਬਾਕੀ ਮਿੰਟ 5 ਲੱਗਦੇ ਇਹਨੂੰ ਫਿੱਟ ਕਰਨ ਨੂੰ, ਜ਼ਿਆਦਾ ਵੱਡਾ ਕੋਈ ਤਾਮਝਾਮ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਬਸ ਇੱਥੋਂ ਇੱਕ ਨਟ ਖੋਲ੍ਹ ਕੇ ਸਲੈਂਸਰ ਬਾਹਰ ਆ ਜਾਣਾ, ਅਤੇ ਇੱਥੇ ਪਾ ਕੇ ਅਤੇ ਫਿੱਟ ਕਰ ਦਿਓ। ਬਾਕੀ ਜਿਹੜੇ ਵੀ ਭਰਾ ਨੂੰ ਸੀਟੀ ਚਾਹੀਦੀ ਆ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਸ਼ੋਪ ਦਾ ਐਡਰੈਸ ਦੱਸ ਦੂੰਗਾ, ਤੁਸੀਂ ਉੱਥੇ ਜਾ ਕੇ ਪਰਚੇਸ ਕਰ ਲਿਓ। ਹੁਣ ਤੁਹਾਨੂੰ ਆਪਾਂ ਵਿਦਆਊਟ ਸੀਟੀ ਸਾਊਂਡ ਚੈੱਕ ਕਰਾਉਂਦੇ ਹਾਂ ਆਪਣੇ 52 ਦਾ। ਹਾਂਜੀ ਦੋਸਤੋ, ਬਾਕੀ ਤੁਸੀਂ ਹੁਣ ਸਾਊਂਡ ਸੁਣ ਹੀ ਲਿਆ ਵਿਦਆਊਟ ਸੀਟੀ। ਅਤੇ ਹੁਣ ਇਹ ਆਪਾਂ ਇਹਦੀ ਪ੍ਰੋਪਰ ਫਿਟਿੰਗ ਕਰਾਂਗੇ। ਅਤੇ ਬਾਕੀ ਇਹਦਾ ਸੁਰਾਖ ਬਹੁਤ ਮੋਟਾ, ਟਰੈਕਟਰ ਦਾ ਪ੍ਰੈਸ਼ਰ ਈਜ਼ੀਲੀ ਬਾਹਰ ਆ ਜਾਂਦਾ। ਅਤੇ ਹੈਡ ਗੈਸਕੇਟ ਅਤੇ ਬਾਕੀ ਪੈਕਿੰਗਾਂ 'ਤੇ ਕੋਈ ਜ਼ੋਰ ਨਹੀਂ ਪੈਂਦਾ। ਅਤੇ ਬਾਕੀ ਇਹਨੂੰ ਕਰਦੇ ਹਾਂ ਪ੍ਰੋਪਰ ਫਿੱਟ, ਅਤੇ ਤੁਹਾਨੂੰ ਹੁਣ ਫਿੱਟ ਕਰਕੇ ਇਹਦਾ ਸਾਊਂਡ ਸੁਣਾਉਂਦੇ ਹਾਂ ਕਿੱਦਾਂ ਦਾ।
ਹਾਂਜੀ ਦੋਸਤੋ, ਫਿਟਿੰਗ ਆਪਣੀ ਹੋ ਗਈ ਆ ਤੇ ਹੁਣ ਤੁਹਾਨੂੰ ਸਾਊਂਡ ਚੈੱਕ ਕਰਾਉਂਦੇ ਆ। ਸੇਮ ਜਹਾਜ਼ ਵਰਗੀ ਆਵਾਜ਼ ਕੱਢਦਾ, ਕਰਿਓ ਚੈੱਕ ਜਰਾ। ਬਾਕੀ ਦੋਸਤੋ, ਤੁਸੀਂ ਆਪਣਾ ਰਿਵਿਊ ਜ਼ਰੂਰ ਦਿਓ ਕਮੈਂਟਾਂ 'ਚ ਕਿ ਵਿਦਆਊਟ ਸੀਟੀ ਸਾਊਂਡ ਵਧੀਆ ਲੱਗਣ ਦੇ ਆ, ਸੀਟੀ ਲਾ ਪਾ ਕੇ ਵਧੀਆ ਲੱਗਣ ਦਿਆ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋ ਸਕੇ ਤਾਂ ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।